Hello, welcome to the stream. So basically, today we are going to solve list of headings and two other question types. We will be starting. Hello, welcome to the stream. Am I audible, guys? Today is for reading. My voice is audible today. Yeah, thanks for confirming. We will start it in a while. How is your preparation going on, guys? So basically the passage that we are going to solve today is birds migration to. You might have solved this already. What is puzzling you? Sir, menu list the site. Okay, easy. Listening. I have sent you that on the comment that you have made in community post. इस वीडियो के कमेंट सेक्शन में आप कर देना कमेंट और उसमें मैं आपको लिस्ट ऑफ हेडिंग की लिंक भेज दूंगा. So we will start today's reading session. So today's passage is bird migration to. So basically, as the name suggests, this passage will be based regarding birds and on their migration. So let's check out the question types that we have today. So the first question type ਹੈਗੀ ਆ ਉਹ list of heading ਆ and second ਹੈਗੀ ਆ ਜਿਹਦੇ ਵਿੱਚ ਆਪਾਂ two options ਨੂੰ select ਕਰਨਾ ਹੁੰਦਾ ਉਸ type ਤੇ MCQ ਐਂਡ ਲਾਸਟ ਦੇ ਵਿੱਚ ਆਪਣੇ ਕੋਲ ਹੈਗੇ ਨੇ ਫਿਲਿੰਗ ਦੀ ਬਲੈਂਕਸ ਜੋ ਕਿ ਆਪਾਂ not more than two words ਦੇ ਵਿੱਚ ਮਾਰਕ ਕਰਨੇ ਆ. ਸੋ ਲਿਸਟ ਆਫ ਹੈਡਿੰਗ ਦਾ ਪਹਿਲਾ ਰੂਲ ਤਾਂ ਇਹ ਹੁੰਦਾ ਜੋ ਮੈਂ ਯੂਜ਼ ਕਰਦਾ ਸੀ ਜਾਂ ਮੋਸਟ ਆਫ ਦਾ ਸਟੂਡੈਂਟਸ ਯੂਜ਼ ਕਰਦੇ ਨੇ ਉਹ ਹੈ ਵੀ ਆਪਾਂ ਪੈਸੇਜ ਨੂੰ ਪਹਿਲਾਂ ਰੀਡ ਕਰਨਾ ਦੈਨ ਆਪਾਂ ਐਲੀਮੀਨੇਸ਼ਨ ਮੈਥਡ ਯੂਜ਼ ਕਰਨਾ ਗਾ ਯਾਨੀ ਕਿ ਜਿਹੜਾ ਆਪਾਂ ਪੈਸੇਜ ਪੜ੍ਹਿਆ ਉਹਦਾ ਆਪਾਂ ਨੂੰ ਸੈਂਟਰਲ ਆਈਡੀਆ ਪਤਾ ਲੱਗ ਜਾਣਾ ਪੈਸੇਜ ਪੜ੍ਹਨ ਤੋਂ ਬਾਅਦ ਐਂਡ ਉਸ ਤੋਂ ਬਾਅਦ ਆਪਾਂ 1 ਬਾਏ 1 ਲਿਸਟ ਆਫ ਹੈਡਿੰਗਸ ਨੂੰ ਮਾਰਕ ਕਰਦੇ ਜਾਣਾ. ਜੇ ਆਪਾਂ ਨੂੰ ਲੱਗੂਗਾ ਵੀ ਇਹ ਆਪਣੇ ਕੁਐਸਚਨ ਦੇ ਡਿਮਾਂਡ ਦੇ ਨਾਲ ਪੈਸੇਜ ਦੇ ਹਿਸਾਬ ਨਾਲ ਐਪਟ ਜਿਹਾ ਬਹਿੰਦਾ ਗਾ ਦੈਨ ਆਪਾਂ ਉਹਨੂੰ ਮਾਰਕ ਕਰ ਦੇਣਾ ਐਂਡ ਜੇ ਉਹ ਡਿਫਰੈਂਟ ਗੱਲ ਕਰ ਰਿਹਾ ਗਾ then we will eliminate that and move on to the next one. So let's start. ਕਰ ਰਿਹਾ ਮੈਂ. ਸੋ ਪਹਿਲਾ ਪੈਸੇਜ ਇਹ ਆ ਮੈਂ ਇਹਨੂੰ ਰੀਡ ਕਰੂੰਗਾ. ਮੈਂ 2-3 ਕੁਐਸਚਨ ਐਵੇਂ ਰੀਡ ਕਰੂੰਗਾ ਉਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਟਾਈਮ ਸਕਰੀਨ ਦੇ ਉੱਤੇ ਸ਼ੋਅ ਕਰ ਦੂੰਗਾ ਤੁਸੀਂ ਉਹਨੂੰ ਰੀਡ ਕਰਕੇ ਬਾਅਦ 'ਚੋਂ ਮੈਂ ਤੁਹਾਨੂੰ ਕੁਐਸਚਨ ਦਿਖਾਊਂਗਾ ਤੁਸੀਂ ਮਾਰਕ ਕਰੋਗੇ. ਸੋ ਲੈਟਸ ਸਟਾਰਟ. ਸੋ ਪਹਿਲਾ ਪੈਸੇਜ ਦੇ ਵਿੱਚ ਹੈਗਾ ਗਾ birds have many unique designs features that enable them to perform such amazing feats of endurance ਯਾਨੀ ਕਿ ਉਹਦੇ ਵੀ ਬਰਡਸ ਦੇ ਵਿੱਚ ਬਹੁਤ ਟਾਈਪ ਦੇ ਡਿਜ਼ਾਈਨ ਅਤੇ ਫੀਚਰ ਹੁੰਦੇ ਆ ਜੋ ਉਹਨਾਂ ਨੂੰ ਅਮੇਜ਼ਿੰਗ ਫੀਟਸ ਨੂੰ ਇੰਡਿਓਰ ਕਰਨ ਵਿੱਚ ਮਦਦ ਕਰਦੇ ਆ. ਦੇ ਆਰ equipped with lightweight hollow bones designed feathers providing both lift and thrust for rapid flights navigation system superior to any that man has developed. ਸੋ ਇਹਦੇ ਵਿੱਚ ਉਹਨਾਂ ਨੇ ਬਰਡ ਦੇ ਫੀਚਰਸ ਨੂੰ ਐਕਸਪਲੇਨ ਕੀਤਾ ਵੀ ਉਹਨਾਂ ਦੀਆਂ ਹੋਲੋ ਬੋਨਸ ਹੁੰਦੀਆਂ ਜੋ ਉਹਨਾਂ ਨੂੰ ਉੱਡਣ ਵਿੱਚ ਮਦਦ ਕਰਦੇ ਹੁੰਦੇ ਫੈਦਰਸ ਐਂਡ ਉਸ ਤੋਂ ਬਾਅਦ ਜੋ ਉਹ ਨੈਵੀਗੇਸ਼ਨ ਕਰਦੇ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ 'ਤੇ ਜਾਣ ਵਿੱਚ ਉਹਨੂੰ ਐਕਸਪਲੇਨ ਕੀਤਾ ਐਂਡ ingenious heat conserving design that among other things concretes all blood circulation beneath layers of warm waterproof plumage leaving them fit to face life in the harsh of climate.
their respiratory system have to perform efficiently during sustained flight at altitude, so they have a system of extracting oxygen from their lungs that far exceed that of any animal. During the later stage of the summer breeding season, when food is plentiful, their bodies are able to accumulate a considerable layer of fat in order to provide sufficient energy for long. ਸੋ ਇਹਦੇ ਵਿੱਚ ਉਹਨਾਂ ਨੇ ਬਰਡਸ ਦੇ ਫਿਜ਼ੀਕ ਨੂੰ, ਫਿਜ਼ੀਕਲ ਸਟਰੈਂਥ ਨੂੰ ਅਤੇ ਉਹਨਾਂ ਦੇ ਜੋ ਵੀ ਉਹਨਾਂ ਦੇ ਵਿੱਚ ਫੀਚਰਸ ਹੁੰਦੇ ਨੇ ਉਹਨਾਂ ਨੂੰ ਐਕਸਪਲੇਨ ਕੀਤਾ। ਸੋ ਇਹਦਾ ਸੈਂਟਰਲ ਆਈਡੀਆ ਇਹੀ ਆ ਵੀ ਉਹਨਾਂ ਨੇ ਬਰਡਸ ਦੀ ਐਕਸਪਲੇਨੇਸ਼ਨ ਕੀਤੀ ਵੀ ਉਹ ਕਿਵੇਂ ਲੰਮੇ ਸਮੇਂ ਤੱਕ ਫੂਡ ਸਟੋਰ ਕਰਦੇ ਆ, ਉਸ ਤੋਂ ਬਾਅਦ ਉਹ ਲੰਮੇ ਸਮੇਂ ਤੱਕ ਉਹਨੂੰ ਯੂਜ਼ ਕਰ ਸਕਦੇ ਆ, ਐਂਡ ਉਹ ਕਿਵੇਂ ਲੰਮੀਆਂ ਉਡਾਨਾਂ ਭਰ ਸਕਦੇ ਆ, ਨੈਵੀਗੇਟ ਕਰ ਸਕਦੇ ਆ। ਸੋ ਲੈਟਸ ਚੈੱਕ ਆਊਟ ਦਾ ਆਪਸ਼ਨਸ ਦੈਟ ਵੀ ਹੈਵ। ਸੋ 1 ਬਾਏ 1 ਆਪਾਂ ਚੈੱਕ ਕਰਾਂਗੇ। ਜੇ ਆਪਾਂ ਨੂੰ ਲੱਗੂਗਾ ਇਹਦਾ ਆਨਸਰ ਇਹ ਹੈਗਾ ਕਿ ਮਾਰਕ ਕਰ ਦਾਂਗੇ, ਨਹੀਂ ਤਾਂ ਆਪਾਂ ਅਗਲੇ ਦੇ ਮੂਵ ਔਨ ਹੋ ਜਾਵਾਂਗੇ। ਸੋ ਪਹਿਲਾ ਹੈ ਦ ਬੈਸਟ ਮੂਵਮੈਂਟ ਟੂ ਮਾਈਗ੍ਰੇਟ। ਸੋ ਦੇਖੋ ਬੈਸਟ ਮੂਵਮੈਂਟ ਟੂ ਮਾਈਗ੍ਰੇਟ ਦੇ ਬਾਰੇ ਤਾਂ ਕੋਈ ਗੱਲ ਹੋਈ ਨਹੀਂ। ਸੌਰੀ, ਹੁਣ ਸ਼ੋ ਹੋ ਰਹੀ ਹੈ ਪਲੀਜ਼। ਸੋ ਪਹਿਲਾ ਕੁਐਸਚਨ ਹੋਗਾ ਆਪਣਾ ਦ ਬੈਸਟ ਮੂਵਮੈਂਟ ਟੂ ਮਾਈਗ੍ਰੇਟ। ਇਹ ਆਪਣਾ ਇਹਦੇ ਵਿੱਚ ਮਾਈਗ੍ਰੇਸ਼ਨ ਦੀ ਕੋਈ ਗੱਲ ਨਹੀਂ ਹੋਈ, ਉਹਨਾਂ ਨੇ ਬਰਡ ਦੀ ਫਿਜ਼ਿਕ ਨੂੰ ਆਪਾਂ ਨੂੰ ਐਕਸਪਲੇਨ ਕੀਤਾ। ਨੈਕਸਟ ਆਪਸ਼ਨ ਹੈਗੀ ਆਪਣੀ ਦਾ ਇਹ ਯਾਨੀ ਕਿ ਪਹਿਲਾ ਐਲੀਮੀਨੇਟ ਹੋ ਗਿਆ। ਨੈਕਸਟ ਆਪਸ਼ਨ ਹੈਗੀ ਆ ਦ ਅਨਐਕਸਪਲੇਨਡ ਰਿਜੈਕਸ਼ਨ ਆਫ ਕਲੋਜ਼ਰ ਫੀਡਿੰਗ ਗਰਾਊਂਡ। ਇਹਦੇ ਵਿੱਚ ਉਹਨਾਂ ਨੇ ਫੀਡਿੰਗ ਗਰਾਊਂਡ ਦੀ ਵੀ ਕੋਈ ਗੱਲ ਨਹੀਂ ਕੀਤੀ ਐਂਡ ਰਿਜੈਕਟ ਤਾਂ ਕਰਨਾ ਹੀ ਕੀ ਸੀ, ਸੋ ਇਹ ਆਪਸ਼ਨ ਵੀ ਆਪਣਾ ਐਲੀਮੀਨੇਟ ਹੋ ਗਿਆ। ਨੈਕਸਟ ਆਪਸ਼ਨ ਹੈਗਾ ਦ ਇਨਫਲੂਐਂਸ ਆਫ ਵੈਦਰ ਔਨ ਦਾ ਮਾਈਗ੍ਰੇਸ਼ਨ ਰੂਟ। ਸੋ ਵੇਖੋ ਇਹਦੇ ਵਿੱਚ ਮਾਈਗ੍ਰੇਸ਼ਨ ਰੂਟ ਦੇ ਬਾਰੇ ਨਹੀਂ ਉਹਨਾਂ ਨੇ ਦੱਸਿਆ, ਉਹਨਾਂ ਨੇ ਬਰਡ ਦੀ ਫਿਜ਼ਿਕ ਦੇ ਬਾਰੇ ਦੱਸਿਆ। ਸੋ ਇਹ ਵੀ ਨਹੀਂ ਹੋ ਸਕਦਾ। ਫਿਜ਼ੀਕਲ ਕਰੈਕਟਰਿਸਟਿਕਸ ਦੈਟ ਅਲਾਓ ਬਰਡ ਟੂ ਮਾਈਗ੍ਰੇਟ। ਸੋ ਵੇਖੋ ਇਹਦੇ ਵਿੱਚ ਉਹਨਾਂ ਨੇ ਫਿਜ਼ੀਕਲ ਕਰੈਕਟਰਿਸਟਿਕਸ ਹੀ ਐਕਸਪਲੇਨ ਕੀਤੀਆਂ, ਉਹਦੇ ਫੈਦਰ ਕਿਵੇਂ ਦੇ ਆ, ਉਹਦੀਆਂ ਹੋਲੋ ਬੋਨਸ, ਉਹਦਾ ਨੈਵੀਗੇਸ਼ਨ ਦਾ ਤਰੀਕਾ, ਐਂਡ ਲਾਸਟ ਦੇ ਵਿੱਚ ਉਹਨਾਂ ਨੇ ਆਪਾਂ ਨੂੰ ਮੈਂਸ਼ਨ ਕੀਤਾ ਵੀ ਉਹ ਫੂਡ ਨੂੰ ਕਿਵੇਂ ਸਟੋਰ ਕਰਦੇ ਆ। ਸੋ ਉਹਦੇ ਫਿਜ਼ੀਕਲ ਫੀਚਰਸ ਹੀ ਸੀਗੇ ਕਰੈਕਟਰਿਸਟਿਕਸ। ਸੋ ਇਹ ਇਹਦਾ ਆਨਸਰ ਹੈਗਾ, ਆਪਾਂ ਚੈੱਕ ਵੀ ਕਰ ਲੈਂਦੇ ਹਾਂ, 4th। ਸੋ ਐਗਜ਼ੈਕਟਲੀ 4th ਨੰਬਰ ਇਹਦਾ ਆਨਸਰ ਹੈ। ਸੋ ਵੇਖੋ ਇਹ ਆਪਾਂ ਐਡਾ ਸਿੰਪਲ ਹੀ ਹੁੰਦਾ ਗਾ। ਇਹਦੇ ਵਿੱਚ ਵੇਖੋ ਨਾਲੇ ਪੈਰਾਗ੍ਰਾਫ ਵੀ ਵੱਡੇ ਆ। ਸੋ ਆਪਾਂ ਜਿਹੜਾ ਹੁੰਦਾ ਨਾ ਸੈਂਟਰਲ ਆਈਡੀਆ ਜਾਂ ਮੇਨ 3-4 ਲਾਈਨਾਂ ਹੁੰਦੀਆਂ ਵਿੱਚੋਂ ਜੇ, ਉਹਦੇ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਪੈਰਾਗ੍ਰਾਫ ਕਿਸ ਚੀਜ਼ ਦੇ ਬਾਰੇ ਗੱਲ ਕਰ ਰਿਹਾ। ਆਪਾਂ ਉਹੀ ਦੱਸਣਾ ਹੁੰਦਾ ਵੀ ਕਿਹੜੀ ਚੀਜ਼ ਦੇ ਬਾਰੇ ਗੱਲ ਹੋ ਰਹੀ ਹੈ। ਸੋ ਇਹਦੇ ਵਿੱਚ ਜਿਵੇਂ ਉਹਨਾਂ ਦੇ ਫਿਜ਼ੀਕਲ ਫੀਚਰਸ ਬਾਰੇ ਗੱਲ ਹੋਈ ਸੀ ਅਤੇ ਇੱਥੇ ਆਪਾਂ ਉਹਦੇ ਕਰਕੇ ਉਹਨੂੰ ਉੱਥੇ ਮਾਰਕ ਕੀਤਾ। ਸੋ ਹੁਣ ਆਪਾਂ ਬੀ ਪੈਰਾਗ੍ਰਾਫ ਵੱਲ ਮੂਵ ਔਨ ਹੁੰਦੇ ਹਾਂ। The fundamental reason that birds migrate is to find adequate food during the winter months। ਸੋ ਆਂਦੇ ਜਿਹੜਾ ਮੇਨ ਰੀਜ਼ਨ ਆ ਬਰਡਸ ਦੀ ਮਾਈਗ੍ਰੇਸ਼ਨ ਦੇ ਬਿਹਾਈਂਡ ਉਹ ਹੈਗਾ ਵੀ ਉਹ ਉਹਨਾਂ ਨੂੰ ਵਿੰਟਰ ਸੀਜ਼ਨ ਦੇ ਵਿੱਚ ਫੂਡ ਵਧੀਆ ਮਿਲਦਾ ਰਹੇ ਐਡਿਕੁਏਟ ਅਮਾਊਂਟ ਵਿੱਚ। ਵੈਨ ਇਟ ਇਜ਼ ਇਨ ਸ਼ੋਰਟ ਸਪਲਾਈ, ਯਾਨੀ ਕਿ ਜਦੋਂ ਉਹ ਘੱਟ ਸਪਲਾਈ ਦੇ ਵਿੱਚ ਹੁੰਦਾ। ਦਿਸ ਪਰਟੀਕੂਲਰਲੀ applies to birds that breed in the temperate and arctic region of the northern hemisphere। ਇਹ ਮੇਨਲੀ ਉਹਨਾਂ ਬਰਡਸ ਦੇ ਉੱਤੇ ਅਪਲਾਈ ਹੁੰਦਾ ਜਿਹੜੇ ਟੈਂਪਰੇਟ ਅਤੇ ਆਰਕਟਿਕ ਰੀਜਨ ਨਾਰਦਰਨ ਹੈਮਿਸਫੇਅਰ ਦੇ ਵਿੱਚ ਰਹਿੰਦੇ ਨੇ। ਵੇਅਰ ਫੂਡ ਇਜ਼ ਅਬੰਡੈਂਟ ਡਿਊਰਿੰਗ ਦ ਸ਼ਾਰਟ ਗਰੋਇੰਗ ਸੀਜ਼ਨ, ਜਿੱਥੇ ਫੂਡ ਬਹੁਤ ਜ਼ਿਆਦਾ ਹੁੰਦਾ ਸ਼ਾਰਟ ਗਰੋਇੰਗ ਸੀਜ਼ਨ ਦੇ ਵਿੱਚ। Many species can tolerate cold temperature if food is plentiful, but when food is not available they must migrate। ਉਹ ਆਂਦੇ ਵੀ ਕਈ ਸਪੀਸੀਜ਼ ਤਾਂ ਹੁੰਦੇ ਆ ਉਹ ਕੋਲਡ ਟੈਂਪਰੇਚਰ ਨੂੰ ਤਾਂ ਸਹਿਣ ਕਰ ਸਕਦੇ ਆ, ਪਰ ਜੇ ਫੂਡ ਹੋਵੇ ਉਹਨਾਂ ਕੋਲ ਬਹੁਤ, ਪਰ ਜੇ ਫੂਡ ਨਹੀਂ ਹੈਗਾ ਦੈਨ ਉਹਨਾਂ ਨੂੰ ਉੱਥੋਂ ਮਾਈਗਰੇਟ ਹੋਣਾ ਹੀ ਪੈਂਦਾ ਗਾ। ਹਾਊਐਵਰ ਇੰਟਰੀਗਿੰਗ ਕੁਐਸਚਨਸ ਰਿਮੇਨ। ਸੋ ਇਹਦੇ ਵਿੱਚ ਉਹਨਾਂ ਨੇ ਫੰਡਾਮੈਂਟਲ ਜਿਹੜਾ ਕਾਰਨ ਆ ਵੀ ਕਾਹਤੋਂ ਬਰਡਸ ਮਾਈਗਰੇਟ ਹੁੰਦੇ ਆ ਉਹਦੇ ਬਾਰੇ ਐਕਸਪਲੇਨੇਸ਼ਨ ਕੀਤੀ ਉਹਨਾਂ ਨੇ, ਵੀ ਉਹਨਾਂ ਦੇ ਕਿਹੜੇ ਕਿਹੜੇ ਰੀਜ਼ਨਸ ਆ। ਜਿਵੇਂ ਉਹਨਾਂ ਨੇ ਦੱਸਿਆ ਵੀ ਫੂਡ ਦੀ ਸ਼ਾਰਟੇਜ ਹੋ ਜਾਣੀ ਜਾਂ ਫਿਰ ਟੈਂਪਰੇਚਰ ਦੇ ਵਿੱਚ ਕਈ ਨਹੀਂ ਉਹ ਕਰ ਸਕਦੇ। ਸੋ ਬੇਸਿਕਲੀ ਇਹੀ ਇਹਦਾ ਸੈਂਟਰਲ ਆਈਡੀਆ ਹੈ। ਸੋ ਲੈਟਸ ਚੈੱਕ ਆਊਟ ਫਰੋਮ ਦੀ ਆਪਸ਼ਨਸ। ਸੋ ਪਹਿਲਾ ਆਪਸ਼ਨ ਆਪਣੀ ਹੈਗੀ ਆ ਦਾ ਬੈਸਟ ਮੂਵਮੈਂਟ ਟੂ ਮਾਈਗਰੇਟ। ਸੋ ਇਹਦੇ ਵਿੱਚ ਉਹਨਾਂ ਨੇ ਇਹ ਤਾਂ ਨਹੀਂ ਦੱਸਿਆ ਵੀ ਕਿਹੜੀ ਮੂਵਮੈਂਟ ਬੈਸਟ ਹੁੰਦੀ ਆ, ਉਹਨਾਂ ਨੇ ਤਾਂ ਦੱਸਿਆ ਵੀ ਕਾਹਤੋਂ ਉਹ ਉਹਨਾਂ ਦੇ ਰੀਜ਼ਨਸ ਕੀ ਆ ਮਾਈਗ੍ਰੇਸ਼ਨ ਦੇ। ਸੋ ਦੂਸਰੀ ਆਪਸ਼ਨ ਹੈਗੀ ਆ ਦਾ ਅਨਐਕਸਪਲੇਨਡ ਰਿਜੈਕਸ਼ਨ ਆਫ ਕਲੋਜ਼ਰ ਫੀਡਿੰਗ ਗਰਾਊਂਡ।
ਸੋ ਉਹਨਾਂ ਨੇ ਇਹਦੇ ਵੀ ਕੋਈ ਗੱਲ ਨਹੀਂ ਕੀਤੀ ਗਈ, ਐਵੇਂ ਆਪਾਂ ਐਲੀਮੀਨੇਟ ਕਰਦੇ ਰਹਿਣਾ, ਨੈਕਸਟ ਵੱਲ ਮੂਵ ਆਨ ਹੁੰਦੇ ਰਹਿਣਾ ਗਾ। ਸੋ ਨੈਕਸਟ ਹੈਗਾ ਦਾ ਇਨਫਲੂਐਂਸ ਆਫ ਵੈਦਰ ਔਨ ਦਾ ਮਾਈਗ੍ਰੇਸ਼ਨ ਰੂਟ। ਸੋ ਮਾਈਗ੍ਰੇਸ਼ਨ ਰੂਟ ਵੀ ਨਹੀਂ ਇਹਨਾਂ ਨੇ ਦੱਸਿਆ ਕਿਤੋਂ ਵੀ ਕੀ ਹੈ, ਉਹਨਾਂ ਨੇ ਤਾਂ ਦੱਸਿਆ ਵੀ ਕੀ ਕਾਰਨ ਆ। ਸੋ ਆਪਾਂ ਨੈਕਸਟ ਤਾਂ ਆਪਣਾ ਪਹਿਲਾਂ ਹੀ ਮਾਰਕ ਹੋ ਚੁੱਕਿਆ, ਪਹਿਲੇ ਦਾ ਆਨਸਰ ਸੀਗਾ। ਸੋ ਉਹ 5th ਵੱਲ ਜਾਂਦੇ ਆ, ਦਾ ਮੇਨ ਰੀਜ਼ਨ ਵਾਈ ਬਰਡਸ ਮਾਈਗ੍ਰੇਟ। ਸੋ ਵੇਖੋ ਉਹਨਾਂ ਨੇ ਫੰਡਾਮੈਂਟਲ ਰੀਜ਼ਨ ਕਿਹਾ ਸੀ ਨਾ ਸ਼ੁਰੂ ਵਾਲੀ ਪਹਿਲੀ ਲਾਈਨ ਦੇ ਵਿੱਚ, ਉਹਨਾਂ ਨੇ ਕਿਹਾ ਸੀ ਫੰਡਾਮੈਂਟਲ ਰੀਜ਼ਨ। ਸੋ ਇੱਥੇ ਲਿਖਿਆ ਮੇਨ ਰੀਜ਼ਨ, ਯਾਨੀ ਕਿ ਉਹ ਪੈਰਾਫਰੇਜ਼ ਕੀਤਾ ਹੋਇਆ। ਸੋ ਵਾਈ ਬਰਡਸ ਮਾਈਗ੍ਰੇਟ, ਵੀ ਕਾਹ ਤੋਂ ਬਰਡਸ ਮਾਈਗ੍ਰੇਟ ਹੁੰਦੇ ਆ, ਉਹਨਾਂ ਨੇ ਆਖਿਆ ਸੀ ਫੂਡ। ਸੋ ਇਹਦਾ ਆਨਸਰ ਹੈਗਾ ਗਾ 5। ਆਪਾਂ ਚੈੱਕ ਵੀ ਕਰ ਲੈਂਦੇ ਹਾਂ। ਸੋ ਐਗਜ਼ੈਕਟਲੀ 15th ਦਾ ਆਨਸਰ ਹੈਗਾ 5। ਸੋ ਆਰ ਯੂ ਏਬਲ ਟੂ ਅੰਡਰਸਟੈਂਡ ਵਟ ਆਈ ਐਮ ਟਰਾਈਂਗ ਟੂ ਸੇ? ਪਲੀਜ਼ ਯੈਸ ਲਿਖ ਦਿਓ ਜੇ ਤੁਹਾਨੂੰ ਸਮਝ ਲੱਗ ਰਹੀ ਹੈ। So if it is okay with you, then I will show you the passage first. You will read it, and after that I will show you the options, and then you will tell me which is the answer. If it is okay, please type yes. Otherwise I will solve. Okay. ਸੋ ਆਪਾਂ 2 ਪੈਰਾਗ੍ਰਾਫਸ ਦਾ ਆਨਸਰ ਲੱਭ ਲਿਆ, A ਅਤੇ B। ਹੁਣ ਆਪਣਾ 3rd ਪੈਰਾਗ੍ਰਾਫ ਹੈ C। ਮੈਂ ਤੁਹਾਨੂੰ ਸਕਰੀਨ ਦੇ ਉੱਤੇ ਉਹ ਸ਼ੋਅ ਕਰੂੰਗਾ, ਜੇ ਤੁਹਾਨੂੰ ਦਿਖ ਰਿਹਾ ਹੋਊਗਾ ਪਲੀਜ਼ ਦੱਸ ਦਿਓ, ਐਂਡ ਜੇ ਨਹੀਂ ਦਿਖਦਾ ਤਾਂ ਫਿਰ ਬਾਅਦ 'ਚੋਂ ਮੈਂ ਕੋਈ ਆਪਸ਼ਨ ਯੂਜ਼ ਕਰ ਲੂੰ। So is the C paragraph visible on the screen? ਸੋ C ਪੈਰਾਗ੍ਰਾਫ ਨੂੰ ਤੁਸੀਂ ਰੀਡ ਕਰੋ, ਉਸ ਤੋਂ ਬਾਅਦ ਜਦੋਂ ਵੀ ਤੁਹਾਡਾ ਹੋ ਗਿਆ ਉਸ ਤੋਂ ਬਾਅਦ ਤੁਸੀਂ ਮੈਨੂੰ ਦੱਸਿਓ, ਫਿਰ ਮੈਂ ਉਸ ਤੋਂ ਅਗਲਾ ਸ਼ੋਅ ਕਰ ਦੂੰ। ਸੋ ਤੁਸੀਂ ਰੀਡ ਕਰ ਲਿਆ ਤਾਂ ਫਿਰ ਮੈਨੂੰ ਦੱਸ ਦਿਓ। ਆਈ ਵਿਲ ਮੂਵ ਔਨ ਟੂ ਦਾ ਕੁਐਸਚਨ। ਸੋ ਬੇਸਿਕਲੀ ਇਸ ਪੈਸੇਜ ਦੇ ਵਿੱਚ ਉਹ ਗੱਲ ਕਰ ਰਹੇ ਨੇ ਵੀ ਜਿਹੜੇ ਕਈ ਬਰਡਸ ਨੇ ਉਹਨਾਂ ਕੋਲ ਇੱਕ ਆਪਸ਼ਨ ਹੁੰਦੀ ਆ ਨੇੜੇ ਵੀ ਉਹਨਾਂ ਕੋਲ, ਜਿਹਦੇ ਵਿੱਚ ਉਹ ਜਾ ਕੇ ਆਪਣਾ ਮਾਈਗ੍ਰੇਟ ਕਰ ਸਕਦੇ, ਪਰ ਕਈ ਵਾਰੀ ਉਹ ਉਸ ਤੋਂ ਨੈਕਸਟ ਵਾਲੀ ਜਗ੍ਹਾ ਦੇ ਉੱਤੇ ਜਾਂਦੇ ਨੇ। ਇਹਦੇ ਕੀ ਕਾਰਨ ਉਸ ਨੂੰ ਐਕਸਪਲੇਨ ਕੀਤਾ ਆਪਾਂ ਨੂੰ, ਇਹਦਾ ਪਹਿਲੇ 3-4 ਲਾਈਨਾਂ ਦੇ ਵਿੱਚ ਵੀ ਪਤਾ ਲੱਗ ਰਿਹਾ। ਸੋ ਵੇਖੋ ਆਪਾਂ ਹੁਣ 1 ਬਾਏ 1 ਐਲੀਮੀਨੇਸ਼ਨ ਮੈਥਡ ਨੂੰ ਯੂਜ਼ ਕਰਾਂਗੇ, ਐਂਡ ਦੈਨ ਵੀ ਵਿਲ ਸੋਲਵ। ਸੋ ਸੀ ਨੰਬਰ 1 ਆਪਸ਼ਨ ਇਜ਼ ਦ ਬੈਸਟ ਮੂਵਮੈਂਟ ਟੂ ਮਾਈਗ੍ਰੇਟ। ਸੋ ਇਸ ਪੈਰਾਗ੍ਰਾਫ ਦੇ ਵਿੱਚ ਉਹਨਾਂ ਨੇ ਬੈਸਟ ਮੂਵਮੈਂਟ ਟੂ ਮਾਈਗ੍ਰੇਟ ਨਹੀਂ ਦੱਸਿਆ, ਉਹਨਾਂ ਨੇ ਦੱਸਿਆ ਵੀ ਉਹ ਕਿਹੜੀ ਜਗ੍ਹਾ ਦੇ ਉੱਤੇ ਜਾਂਦੇ ਆ, ਐਂਡ ਉਹ ਜਿਹੜੀ ਜਗ੍ਹਾ ਨੂੰ ਛੱਡ ਕੇ ਜਾਂਦੇ ਆ, ਯਾਨੀ ਕਿ ਜਿਹੜੀ ਨੇੜੇ ਹੁੰਦੀ ਉਹਨਾਂ ਦੀ ਡੈਸਟੀਨੇਸ਼ਨ ਤੋਂ, ਉਸ ਤੋਂ ਉਹਨੂੰ ਛੱਡ ਕੇ ਉਹ ਅਗਲੀ ਜਗ੍ਹਾ 'ਤੇ ਕਿਉਂ ਜਾਂਦੇ ਆ। ਸੋ ਉਹ ਰਿਜੈਕਸ਼ਨ ਦਾ ਕਾਰਨ ਉਹਨਾਂ ਨੇ ਵਿੱਚ ਐਕਸਪਲੇਨ ਕੀਤਾ ਗਾ।
the unexplained rejection of closer feeding ground। ਸੋ ਆਹੀ ਇਹਦੇ ਆਪਸ਼ਨ ਆ, ਕਿਉਂਕਿ ਉਹਨਾਂ ਨੇ ਉੱਥੇ ਵੀ ਦੱਸਿਆ ਨਾ ਵੀ ਇੱਕ ਜਗ੍ਹਾ ਨੂੰ ਛੱਡ ਕੇ ਉਹ ਦੂਸਰੀ ਜਗ੍ਹਾ ਤੇ ਚਲ ਗਏ। ਸੋ ਐਗਜ਼ੈਕਟਲੀ ਇਹੀ ਇਹਦਾ ਆਨਸਰ ਹੈਗਾ ਗਾ ਨੰਬਰ 2। ਆਪਾਂ ਚੈੱਕ ਵੀ ਕਰ ਲੈਂਦੇ ਯਾ। ਸੋ 16ਵੇਂ ਦਾ ਆਨਸਰ ਹੈਗਾ ਨੰਬਰ 2। Let's move on to the next question। ਸੋ ਨੈਕਸਟ ਕੁਐਸਚਨ ਹੈਗਾ ਸੀ ਪੈਰਾਗ੍ਰਾਫ ਤਾਂ ਹੋ ਗਿਆ, ਉਸ ਤੋਂ ਬਾਅਦ ਮੂਵਿੰਗ ਔਨ ਟੂ ਦਾ ਡੀ ਪੈਰਾਗ੍ਰਾਫ। let's read and after that we will eliminate the options and find the correct answer। so one of the greatest mysteries is how young birds know how to find the traditional wintering area without parental guidance। ਸੋ ਉਹਨਾਂ ਨੇ ਆਖਿਆ ਵੀ ਇੱਕ ਬਹੁਤ ਹੀ ਵੱਡੀ ਮਿਸਟਰੀ ਆ ਵੀ ਜਿਹੜੇ ਛੋਟੇ ਬਰਡਸ ਨੇ ਉਹ ਕਿਵੇਂ ਉਹਨਾਂ ਨੂੰ ਪਤਾ ਲੱਗਦਾ ਵੀ ਕਿਹੜੀ ਜਗ੍ਹਾ ਦੇ ਉੱਤੇ ਮਾਈਗਰੇਟ ਹੋ ਕੇ ਜਾਣਾ ਗਾ, ਕਿਉਂਕਿ ਉਹਨਾਂ ਕੋਲ ਪੇਰੈਂਟਸ ਦੀ ਗਾਈਡੈਂਸ ਨਹੀਂ ਹੁੰਦੀ। Very few adults migrate with juveniles in tow, and youngsters may even have little or no inkling of their parents' appearance। ਸੋ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਜਿਹੜੇ ਬਹੁਤ ਘੱਟ ਜਿਹੜੇ ਅਡਲਟਸ ਨੇ ਯਾਨੀ ਕਿ ਪੇਰੈਂਟਸ ਹੁੰਦੇ ਜਿਹੜੇ ਬਰਡਸ ਦੇ, ਉਹ ਉਹਨਾਂ ਨਾਲ ਮਾਈਗਰੇਟ ਕਰਦੇ ਆ। ਸੋ ਇਹਦੇ ਕਰਕੇ ਉਹਨਾਂ ਕੋਲ ਪੇਰੈਂਟਸ ਦੀ ਅਪੀਅਰੈਂਸ ਕੋਈ ਜ਼ਿਆਦਾ ਹੁੰਦੀ ਨਹੀਂ ਗੀ। ਆ ਫੈਮੀਲੀਅਰ ਐਗਜ਼ਾਮਪਲ ਇਜ਼ ਦੈਟ ਆਫ ਅ ਕਕੋ ਇੱਕ ਬਰਡ ਦਾ ਨਾਮ ਆ ਵਿਚ ਲੇ ਇਟਸ ਐਗ ਇਨ ਅਨਦਰ ਸਪੀਸੀਸ ਨੈਸਟ, ਯਾਨੀ ਕਿ ਉਹ ਆਪਦੇ ਐਗਸ ਨੂੰ ਕਿਸੇ ਹੋਰ ਸਪੀਸ ਦੀ ਜਿਵੇਂ ਕਿਸੇ ਹੋਰ ਐਨੀਮਲ ਦੇ ਜਾਂ ਬਰਡ ਦੇ ਨੈਸਟ ਦੇ ਵਿੱਚ ਲੇ ਕਰਦੇ ਆ। ਸੋ ਨੈਵਰ ਐਨਕਾਊਂਟਰ ਇਟਸ ਯੰਗ ਅਗੇਨ, ਉਸ ਤੋਂ ਬਾਅਦ ਉੱਥੇ ਆਉਂਦੇ ਨਹੀਂ ਆਪਦੇ ਬੱਚਿਆਂ ਨੂੰ ਵੇਖਣ। ਇਟ ਇਜ਼ ਮਾਈਂਡ ਬੋਗਲਿੰਗ ਟੂ ਕੰਸੀਡਰ ਦੈਟ once raised by its host species the young cuckoo makes its own way to ancestral wintering grounds in the tropical before returning single-handedly to the northern Europe the next season to seek out a mate among its own kind। The obvious implication is that it inherits from its parents an inbuilt route map and direction finding capability, as well as mental image of what another cuckoo looks like, yet nobody has the slightest idea of how this is possible। ਸੋ ਬੇਸਿਕਲੀ ਇਹਦੇ ਵਿੱਚ ਉਹਨਾਂ ਨੇ ਮੇਨ ਆਈਡੀਆ, ਇਹਦਾ ਸੈਂਟਰਲ ਆਈਡੀਆ ਇਹ ਆ ਵੀ ਉਹਨਾਂ ਨੇ ਜਿਹੜੇ ਯੰਗ ਬਰਡਸ ਨੇ ਉਹ ਕਿਵੇਂ ਆਪਦੀ ਡੈਸਟੀਨੇਸ਼ਨ ਨੂੰ ਲੱਭਦੇ ਆ, ਕਿਵੇਂ ਆਪਦੇ ਦੂਸਰੇ ਪੀਅਰ ਬਰਡਸ ਨੂੰ ਲੱਭਦੇ ਆ। ਸੋ ਇਹਨੂੰ ਹੀ ਐਕਸਪਲੇਨ ਕੀਤਾ ਹੋਇਆ। ਸੋ ਲੈਟਸ ਚੈੱਕ ਆਊਟ ਦੀ ਆਪਸ਼ਨਸ। ਸੌਰੀ। ਸੋ ਹੁਣ ਆਪਣੇ ਕੋਲ ਆਪਸ਼ਨਸ ਹੈਗੀਆਂ ਨੇ। ਪਹਿਲਾ ਦਾ ਬੈਸਟ ਮੂਵਮੈਂਟ ਟੂ ਮਾਈਗਰੇਟ, ਇਹਦੀ ਤਾਂ ਕੋਈ ਗੱਲ ਨਹੀਂ ਹੋਈ। ਉਹਨਾਂ ਨੇ ਯੰਗ ਹੀ ਇਹਦਾ ਮੇਨ ਸੈਂਟਰਲ ਆਈਡੀਆ ਹੈਗਾ ਵੀ ਯੰਗ ਬਰਡਸ ਕਿਵੇਂ ਕਰਦੇ ਹੈਗੇ ਆਪਦੀ ਜਗ੍ਹਾ ਤੋਂ ਜਾਂਦੇ ਜਾਂ ਥਿੰਗਸ ਲਾਈਕ ਦੈਟ। ਸੋ ਉਸ ਤੋਂ ਅਗਲੀ ਆਪਸ਼ਨ ਹੈਗੀ ਆ ਦਾ ਬੈਸਟ ਮੂਵਮੈਂਟ ਮਾਈਗਰੇਟ ਦਾ ਅਨਐਕਸਪਲੇਨਡ ਰਿਜੈਕਸ਼ਨ ਆਫ ਕਲੋਜ਼ਰ। ਇਹ ਤਾਂ ਆਪਾਂ ਆਲਰੇਡੀ ਆਨਸਰ ਹੈ ਕਿਸੇ ਦਾ, ਅਤੇ ਇਹ ਤਾਂ ਹੋ ਹੀ ਨਹੀਂ ਸਕਦੀ। ਦਾ ਇਨਫਲੂਐਂਸ ਆਫ ਵੈਦਰ ਔਨ ਮਾਈਗਰੇਸ਼ਨ ਰੂਟ, ਸੋ ਇਹਦੇ ਵਿੱਚ ਇਹਦੀ ਵੀ ਕੋਈ ਗੱਲ ਨਹੀਂ ਹੋਈ, ਵੈਦਰ ਦੀ ਗੱਲ ਨਹੀਂ ਹੋਈ। ਫਿਜ਼ੀਕਲ ਕਰੈਕਟਰਿਸਟਿਕਸ ਇਹ ਪਹਿਲਾਂ ਹੀ ਆਪਣਾ ਆਨਸਰ ਆ, ਸੋ ਇਹ ਵੀ ਇਹਦਾ ਆਨਸਰ ਨਹੀਂ ਹੋ ਸਕਦਾ। ਦ ਮੇਨ ਰੀਜ਼ਨ ਵਾਈ ਬਰਡਸ ਮਾਈਗਰੇਟ, ਇਹਦੀ ਵੀ ਕੋਈ ਗੱਲ ਇਹਦੇ ਵਿੱਚ ਨਹੀਂ ਹੋਈ। ਦ ਬੈਸਟ ਵਿੰਟਰਿੰਗ ਗਰਾਊਂਡ ਫॉर ਬਰਡਸ, ਇਹਦੇ ਬਾਰੇ ਵੀ ਨਹੀਂ ਕੋਈ ਗੱਲ ਕੀਤੀ। ਰਿਸਰਚ ਫਾਈਂਡਿੰਗ ਔਨ ਹਾਊ ਬਰਡਸ ਮਾਈਗਰੇਟ, ਨੋ। ਸਕਸੈਸਫੁਲ ਮਾਈਗ੍ਰੇਸ਼ਨ ਡਿਸਪਾਈਟ ਟਰਬਲ ਆਫ ਵਿੰਡ, ਨੋ। ਕੰਟਰਾਸਟ ਬਿਟਵੀਨ long distance migration and short distance migration, mysterious,
ਮਾਈਗ੍ਰੇਸ਼ਨ ਡਿਸਪਾਈਟ ਲੈਕ ਆਫ ਟੀਚਿੰਗ। ਸੋ ਇੱਕ ਵੇਖੋ ਇਹਦੇ ਵਿੱਚ ਯੰਗ ਦਾ ਤਾਂ ਕਿਤੇ ਵੀ ਮੈਂਸ਼ਨ ਨਹੀਂ ਹੋਇਆ, ਪਰ ਉਹ ਮਿਸਟਰੀ ਤਾਂ ਯੰਗ ਕਿਵੇਂ ਆਪਦੇ ਮਾਈਗ੍ਰੇਸ਼ਨ ਕਰਦੇ ਆ, ਨਾਲੇ ਉਹਨਾਂ ਕੋਲ ਪੇਰੈਂਟਸ ਦੀ ਗਾਈਡੈਂਸ ਵੀ ਨਹੀਂ ਹੁੰਦੀ, ਇਹਦਾ ਹੀ ਸੀ ਨਾ। ਸੋ ਮੇਨ ਆਈਡੀਆ ਆਪਾਂ ਵੇਖਣਾ ਸੀਗਾ। ਸੋ ਮੇਨ ਆਈਡੀਆ ਆਪਾਂ ਨੂੰ ਐਕਸ ਵਿੱਚ ਮੀਟ ਹੋ ਰਿਹਾ ਗਾ। ਸੋ 17th ਯਾਨੀ ਕਿ ਡੀ ਪੈਰਾਗ੍ਰਾਫ ਦਾ ਆਨਸਰ ਹੈਗਾ ਗਾ ਮਿਸਟੀਰੀਅਸ ਮਾਈਗ੍ਰੇਸ਼ਨ ਡਿਸਪਾਈਟ ਲੈਕ ਆਫ ਟੀਚਿੰਗ। ਲੈਕ ਆਫ ਟੀਚਿੰਗ ਤਾਂ ਸੀਗੀ ਕਿਉਂਕਿ ਉਹਨਾਂ ਕੋਲ ਪੇਰੈਂਟਸ ਉਹਨਾਂ ਨੂੰ ਦੂਸਰੇ ਨੈਸਟ ਦੇ ਵਿੱਚ ਲੇ ਕਰਦੇ ਸੀ, ਜਿਹਦੇ ਕਰਕੇ ਉਹ ਪੇਰੈਂਟਸ ਨੂੰ ਕਦੇ ਮਿਲਦੇ ਹੀ ਨਹੀਂ ਸੀ। ਸੋ ਲੈਕ ਆਫ ਟੀਚਿੰਗ ਤਾਂ ਹੋ ਹੀ ਜਾਣੀ ਕਿਉਂਕਿ ਉਹਨਾਂ ਨੂੰ ਕੋਈ ਗਾਈਡੈਂਸ ਉਹਨਾਂ ਤੋਂ ਤਾਂ ਮਿਲ ਹੀ ਨਹੀਂ ਰਹੀ। ਤੇ ਫਿਰ ਵੀ ਉਹ ਆਪਣੀ ਵਿੰਟਰਿੰਗ ਗਰਾਊਂਡ ਦੇ ਉੱਤੇ ਮਾਈਗਰੇਟ ਹੁੰਦੇ ਆ ਐਂਡ ਬੈਕ ਹੋਮ ਯੂਰਪ ਵਿੱਚ ਜਾਂਦੇ ਆ। ਸੋ ਇਹ ਮਿਸਟਰੀ ਆ ਕਿਉਂਕਿ ਉਹਨਾਂ ਨੂੰ ਕੁਝ ਪਤਾ ਨਹੀਂ ਲੱਗਿਆ ਹੂ ਇਜ਼ ਟੀਚਿੰਗ ਦੈਮ ਹਾਊ ਟੂ ਮਾਈਗਰੇਟ। ਸੋ ਇਹ ਇਹਦਾ ਆਨਸਰ ਆ ਐਕਸ ਐਂਡ ਕੁਐਸਚਨ ਨੰਬਰ ਹੈਗਾ 17। ਸੋ ਐਗਜ਼ੈਕਟਲੀ ਐਕਸ ਆਨਸਰ ਆ। ਸੋ 18th ਯਾਨੀ ਕਿ ਈ ਪੈਰਾਗ੍ਰਾਫ ਨੂੰ ਰੀਡ ਕਰਦੇ ਆ। ਨਹੀਂ ਰੁਕੋ, ਇਸ ਤੋਂ ਬਾਅਦ ਅੱਗੇ ਵੀ ਕੁਐਸਚਨ ਟਾਈਪਸ ਨੇ, ਆਪਾਂ 1 ਬਾਏ 1 ਚੈੱਕ ਕਰਦੇ ਰਹਿਣਾ ਹੁੰਦਾ ਗਾ ਨਾਲ ਦੀ ਨਾਲ, ਕਿਉਂਕਿ ਇੱਥੇ ਕਕੋਸ ਦਾ ਮੈਂਸ਼ਨ ਹੋਇਆ ਗਾ ਤੇ ਉਸ ਪੈਰਾਗ੍ਰਾਫ ਦੇ ਵਿੱਚ ਵੀ ਮੈਂਸ਼ਨ ਹੋਇਆ। ਆਪਾਂ ਇਹਨੂੰ ਰੀਡ ਕਰਦੇ ਹਾਂ। ਇਟ ਇਜ਼ ਗ੍ਰੇਟ ਮਿਸਟਰੀ ਦੈਟ ਯੰਗ ਬਰਡਸ ਲਾਈਕ ਬਰਡ ਦਾ ਨਾਮ ਆ ਕੈਨ ਫਾਈਂਡ ਦੇਅਰ ਵਿੰਟਰਿੰਗ ਗਰਾਊਂਡ ਵਿਦਾਊਟ, ਵੀ ਉਹ ਕਿਸ ਚੀਜ਼ ਤੋਂ ਬਗੈਰ ਵਿੰਟਰਿੰਗ ਗਰਾਊਂਡਸ ਨੂੰ ਫਾਈਂਡ ਕਰ ਪਾ ਰਹੇ ਆ। ਬਰਡਸ ਦਾ ਨਾਮ ਆਪਾਂ ਉਹਨੂੰ ਚੈੱਕ ਕਰਦੇ ਹਾਂ ਉੱਥੇ। ਡੀਅਰ ਹਜੇ ਤਾਂ ਮੈਂ ਕੱਲ੍ਹ ਪਰਸੋਂ ਤੋਂ ਆਈ ਹੈਵ ਸਟਾਰਟਡ ਮੇਕਿੰਗ ਵੀਡੀਓਜ਼ ਔਨ ਰੀਡਿੰਗ। So I have covered today I have covered which paragraph contains information, and before that true false not given, and in upcoming days I will cover all the different question types, like tomorrow most probably list of headings, and after that filling the blanks and MCQ and other all I will cover in upcoming days. So देखो अब इत्थे one of the great mysteries is how young birds know how to find the traditional wintering area without parental guidance। ਵੀ ਉਹ ਕਿਸ ਚੀਜ਼ ਤੋਂ ਬਗੈਰ ਲੱਭਦੇ ਆਪਣਾ ਏਰੀਆ, ਉਹ ਹੈਗਾ ਪੇਰੈਂਟਲ ਗਾਈਡਿੰਗ। ਆਪਾਂ ਨੂੰ ਪਹਿਲੇ ਉਹਦੇ ਵਿੱਚ ਹੀ ਆਨਸਰ ਮਿਲ ਰਿਹਾ। ਵਿੰਟਰਿੰਗ ਗਰਾਊਂਡ ਵੀ ਉਹਦੇ ਵਿੱਚ ਮੈਂਸ਼ਨ ਹੋ ਰਿਹਾ। ਯੰਗ ਬਰਡਸ ਉਹਦਾ ਨਾਮ ਨਹੀਂ ਮੈਂਸ਼ਨ, ਪਰ ਫਿਰ ਵੀ ਮਿਸਟਰੀ ਵੀ ਉਹਦੇ ਵਿੱਚ ਮੈਂਸ਼ਨ ਆ। ਐਗਜ਼ੈਕਟ ਸਟੇਟਮੈਂਟ ਫਸਟ ਲਾਈਨ ਦੇ ਵਿੱਚ ਆਪਾਂ ਨੂੰ ਮੈਂਸ਼ਨ ਆ। ਸੋ ਉਹਦਾ ਹੈਗਾ ਪੇਰੈਂਟਲ ਗਾਈਡੈਂਸ। ਸੋ ਨੈਕਸਟ ਫਿਲਿੰਗ ਦੀ ਬਲੈਂਕਸ ਤਾਂ ਇਹਦੇ ਵਿੱਚ ਕੋਈ ਮੈਂਸ਼ਨ ਨਹੀਂ ਹੈਗਾ ਕਿਉਂਕਿ ਸਨ ਐਂਡ ਸਟਾਰਸ ਆਪਾਂ ਲੁੱਕ ਆਊਟ ਕਰਨਾ ਅਗਲੇ ਆਪਸ਼ਨ ਅਗਲੇ ਪੈਰਾਗ੍ਰਾਫ ਦੇ ਵਿੱਚ। So E paragraph, maintaining evidence has found that birds use the position of sun and star to obtain compass direction। So ਆਂਦੇ ਵੀ maintaining evidence has confirmed that birds use the position of sun and star। Just wait guys, I will be back। ਸੋ ਸਟਾਰਟ ਵਿੱਚ ਮੈਂਸ਼ਨ ਹੋਇਆ ਸਨ ਐਂਡ ਸਟਾਰ ਦਾ, ਤਾਂ ਫਿਲਿੰਗ ਦੇ ਬਲੈਂਕਸ ਵਿੱਚ ਵੀ ਮੈਂਸ਼ਨ ਸੀ। ਸੋ ਆਪਾਂ ਇਹਨੂੰ ਪਹਿਲਾਂ ਆਪਾਂ ਲਿਸਟ ਆਫ ਹੈਡਿੰਗ ਦਾ ਆਨਸਰ ਲੱਭ ਲੈਂਦੇ ਹਾਂ ਐਂਡ ਆਫਟਰ ਦੈਟ ਵੀ ਵਿਲ ਫਾਈਂਡ। ਸੋ ਫਸਟ ਲਾਈਨ ਦੇ ਵਿੱਚ ਮੈਂਸ਼ਨ ਹੈਗਾ ਗਾ, ਉਹ ਆਂਦੇ ਵੀ ਜਿਹੜਾ ਮਾਊਂਟੇਨਿੰਗ ਐਵੀਡੈਂਸ ਹੈਜ਼ ਕਨਫਰਮਡ ਦੈਟ ਬਰਡਸ ਯੂਜ਼ ਦਾ ਪੋਜੀਸ਼ਨ ਆਫ ਸਨ ਐਂਡ ਸਟਾਰ ਟੂ obtain ਕੰਪਾਸ ਡਾਇਰੈਕਸ਼ਨ। ਯਾਨੀ ਕਿ ਉਹ ਆਂਦੇ ਵੀ ਜਿਹੜੇ ਬਰਡਸ ਆ ਉਹ ਡਾਇਰੈਕਸ਼ਨਸ ਨੂੰ ਫਾਈਂਡ ਕਰਨ ਵਿੱਚ ਸਨ ਅਤੇ ਸਟਾਰਸ ਦਾ ਯੂਜ਼ ਕਰਦੇ ਨੇ ਕੰਪਾਸ ਲਾਈਕ ਡਾਇਰੈਕਸ਼ਨਸ ਨੂੰ ਫਾਈਂਡ ਕਰਨ ਵਿੱਚ। ਉਸ ਤੋਂ ਅੱਗੇ ਲਿਖਿਆ ਦੇ ਸੀਮ also to be able to detect the earth magnetic field probably due to having minute crystal
of magnite in the region of their brain. ਸੋ ਆਂਦੇ ਵੀ ਅਰਥ ਦੀ ਜਿਹੜੀ ਮੈਗਨੈਟਿਕ ਫੀਲਡ ਆ ਉਹਦੇ ਨਾਲ ਵੀ ਉਹ ਆਪਦੀ ਡਾਇਰੈਕਸ਼ਨਸ ਨੂੰ ਫਾਈਂਡ ਕਰਦੇ ਕਿਉਂਕਿ ਉਹਨਾਂ ਦੇ ਬ੍ਰੇਨ ਦੇ ਵਿੱਚ ਕੋਈ ਚੀਜ਼ ਹੁੰਦੀ ਆ। However, true navigation also require an awareness of position and time, especially when lost। ਉਹ ਆਂਦੇ ਵੀ ਜਿਹੜੀ ਟਰੂ ਨੈਵੀਗੇਸ਼ਨ ਆ ਉਹਦੇ ਵਿੱਚ ਅਵੇਅਰਨੈਸ ਬੰਦੇ ਨੂੰ ਪਤਾ ਲੱਗਣਾ ਚਾਹੀਦਾ ਵੀ ਪੋਜੀਸ਼ਨ ਐਂਡ ਟਾਈਮ ਦਾ ਪਤਾ ਹੋਣਾ ਚਾਹੀਦਾ ਗਾ ਕਿਉਂਕਿ ਜਦੋਂ ਉਹ ਗਵਾਚ ਜਾਂਦੇ ਆ। ਐਕਸਪੈਰੀਮੈਂਟਸ ਹੈਵ ਸ਼ੋਨ ਦੈਟ ਆਫਟਰ ਬੀਂਗ ਟੇਕਨ ਥਾਊਜ਼ੈਂਡਸ ਆਫ ਮਾਈਲ ਓਵਰ ਐਨ ਅਨਫੈਮਿਲੀਅਰ ਲੈਂਡਸਕੇਪ ਬਰਡਸ ਆਰ ਸਟਿਲ ਕੇਪੇਬਲ ਟੂ ਰਿਟਰਨਿੰਗ ਰੈਪਿਡਲੀ ਟੂ ਨੈਸਟ ਸਾਈਡ। ਸੋ ਆਉਂਦੇ ਵੀ ਐਕਸਪੈਰੀਮੈਂਟਸ ਕੀਤੇ ਗਏ ਨੇ ਵੀ ਬਰਡਸ ਨੂੰ ਡਿਫਰੈਂਟ ਇਲਾਕਿਆਂ ਦੇ ਵਿੱਚ ਲੈ ਕੇ ਗਏ ਨੇ ਪਰ ਥਾਊਜ਼ੈਂਡਸ ਆਫ ਮਾਈਲਸ ਨੂੰ ਉਹਨਾਂ ਨੂੰ ਟਰੈਵਲ ਕਰਾਇਆ ਗਿਆ ਪਰ ਫਿਰ ਵੀ ਉਹ ਆਪਦੇ ਨੈਸਟ ਤੱਕ ਵਾਪਸ ਆ ਰਹੇ ਨੇ। Such phenomena power are the product of computing a number of sophisticated cues, including an inbound map in night sky and pull of Earth's magnetic field. How the birds use the instruments remain unknown. But one thing is clear, they see the world with superior sensory perception than ours. Most small birds migrate at night, take their direction from position of setting sun. However, as well as seeing the sun go down, they also seem to see the plane of polarized light caused by it, which calibrates their compass. Traveling at night provide other benefits. Daytime predators are avoided and the danger of dehydration due to flying for long periods is in warm sunlight sky is reduced. Furthermore, at night the air is generally cold and less turbulent, so conducive to sustained stable flight। ਸੋ ਇਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਸ਼ੁਰੂ ਦੇ ਵਿੱਚ ਤੋਂ ਸ਼ੁਰੂ ਕਰਦੇ ਵੀ ਕਿਵੇਂ ਬਰਡਸ ਮਾਈਗਰੇਟ ਕਰਦੇ ਉਹ ਦੋ ਤਰੀਕੇ ਇੱਕ ਅਰਥ ਦਾ ਮੈਗਨੈਟਿਕ ਫੀਲਡ ਐਂਡ ਦੂਸਰਾ ਸਨ ਐਂਡ ਸਟਾਰਸ ਦੇ ਥਰੂ। ਉਸ ਤੋਂ ਬਾਅਦ ਕੁਝ ਬਰਡਸ ਜਿਹੜੇ ਰਾਤ ਨੂੰ ਮਾਈਗ੍ਰੇਸ਼ਨ ਕਰਦੇ ਆ ਸੋ ਸਾਰਾ ਉਹ ਕਿਵੇਂ ਮਾਈਗਰੇਟ ਕਰਦੇ ਆ ਕਿਸ ਤਰੀਕੇ ਨਾਲ ਮਾਈਗਰੇਟ ਕਰਦੇ ਉਹਨੂੰ ਹੀ ਐਕਸਪਲੇਨ ਕੀਤਾ ਹੋਇਆ ਇਹਦੇ ਵਿੱਚ। ਸੋ ਲੈਟਸ ਚੈੱਕ ਆਊਟ ਫॉर द क्वेश्चन। ਸੋ ਪੈਰਾਗ੍ਰਾਫ ਕਿਹੜਾ ਸੀ ਈ। ਸੋ ਪਹਿਲੇ ਤੋਂ ਆਪਾਂ ਸ਼ੁਰੂ ਕਰਨਾ ਹੁੰਦਾ ਜਿਹੜਾ ਆਪਣਾ ਨਹੀਂ ਆਪਸ਼ਨ ਆ ਉਹਨੂੰ ਐਲੀਮੀਨੇਟ ਕਰਦੇ ਜਾਣਾ ਐਂਡ ਨੈਕਸਟ ਵੱਲ ਮੂਵ ਆਨ ਹੁੰਦੇ ਜਾਣਾ। ਸੋ ਪਹਿਲੀ ਆਪਸ਼ਨ ਆ ਦ ਬੈਸਟ ਮੂਵਮੈਂਟ ਟੂ ਮਾਈਗਰੇਟ। ਉਹਨਾਂ ਨੇ ਬੈਸਟ ਮੂਵਮੈਂਟ ਦੀ ਗੱਲ ਨਹੀਂ ਦੱਸੀ ਉਹ ਵੀ ਕਿਵੇਂ ਮਾਈਗਰੇਟ ਕਰਦੇ ਆ ਉਹ ਨੈਵੀਗੇਟ ਕਿਵੇਂ ਕਰਦੇ ਆ ਇਸ ਤਰੀਕੇ ਨਾਲ ਵੀ ਕਿਹੜਾ ਟਾਈਮ ਚੂਜ਼ ਕਰਦੇ ਐਂਡ ਥਿੰਗਸ ਲਾਈਕ ਦੈਟ ਦੇ ਬਾਰੇ ਉਹਨਾਂ ਨੇ ਗੱਲ ਕੀਤੀ ਆ। ਉਸ ਤੋਂ ਬਾਅਦ ਸੈਕਿੰਡ ਆਪਸ਼ਨ ਐਂਡ ਅਨਐਕਸਪਲੇਨ ਇਹ ਤਾਂ ਆਪਣਾ ਵੈਸੇ ਹੀ ਆਨਸਰ ਹੈਗਾ ਸੋ ਇਹ ਤਾਂ ਇਹਦਾ ਆਨਸਰ ਹੋ ਹੀ ਨਹੀਂ ਸਕਦਾ ਗਾ। ਥਰਡ ਹੈਗੀ ਆ ਦ ਇਨਫਲੂਐਂਸ ਆਫ ਵੈਦਰ ਔਨ ਦ ਮਾਈਗ੍ਰੇਸ਼ਨ ਰੂਟ। ਸੋ ਵੈਦਰ ਦੀ ਤਾਂ ਇਹਦੇ ਵਿੱਚ ਨਹੀਂ ਗੱਲ ਹੋਈ ਉਹਦੇ ਵਿੱਚ ਨਾਈਟ ਡੇ ਟਾਈਮ ਦੀ ਗੱਲ ਹੋਈ ਆ ਐਂਡ ਵੈਦਰ ਦੀ ਗੱਲ ਨਹੀਂ ਹੋਈ ਇਹਦੇ ਵਿੱਚ। ਫਿਜ਼ੀਕਲ ਕਰੈਕਟਰਿਸਟਿਕਸ ਵੈਸੇ ਵੀ ਆਨਸਰ ਹੈ ਇਹਦਾ ਆਨਸਰ ਹੋ ਨਹੀਂ ਸਕਦਾ ਗਾ। ਦ ਮੇਨ ਰੀਜ਼ਨਸ ਵਾਈ ਬਰਡਸ ਮਾਈਗਰੇਟ ਉਹ ਤਾਂ ਫੂਡ ਸੀਗਾ ਉਹ ਵੀ ਇਹਦਾ ਆਨਸਰ ਨਹੀਂ ਗਾ ਉਹ ਆਨਸਰ ਹੋ ਚੁੱਕਿਆ ਹੈਗਾ। ਦ ਬੈਸਟ ਵਿੰਟਰਿੰਗ ਗਰਾਊਂਡਸ ਫॉर ਬਰਡਸ ਇਹਦਾ ਵੀ ਕੋਈ ਮੈਂਸ਼ਨ ਨਹੀਂ ਹੋਇਆ ਸੋ ਇਹ ਨਹੀਂ ਇਹਦਾ ਆਨਸਰ। ਰਿਸਰਚ ਫਾਈਂਡਿੰਗ ਔਨ ਹਾਊ ਬਰਡਸ ਮਾਈਗਰੇਟ। ਸੋ ਵੇਖੋ ਇਹਦੇ ਵਿੱਚ ਨੈਵੀਗੇਸ਼ਨ ਦੀ ਗੱਲ ਹੋਈ ਸੀ ਅਤੇ ਹਾਊ ਵੀ ਉਹ ਕਿਵੇਂ ਮਾਈਗਰੇਟ ਕਰਦੇ ਆ ਅਤੇ ਉਹਦਾ ਉਹਨਾਂ ਨੇ ਉੱਥੇ ਦੱਸਿਆ ਸੀ ਵੀ ਨੈਵੀਗੇਟ ਕਰਦੇ ਆ ਵਿਦ ਦਾ ਹੈਲਪ ਆਫ ਸਨ ਐਂਡ ਸਟਾਰਸ ਐਂਡ ਮੈਗਨੈਟਿਕ ਫੀਲਡ ਆਫ ਅਰਥ। ਉਹਦੇ ਉੱਤੇ ਐਕਸਪੈਰੀਮੈਂਟਸ ਵੀ ਹੋਏ ਆ ਸੋ ਰਿਸਰਚ ਹੋ ਗਈ ਉਹ ਰਿਸਰਚ ਫਾਈਂਡਿੰਗ ਵੀ ਐਕਸਪੈਰੀਮੈਂਟ ਉਹਨਾਂ ਨੇ ਕੀਤਾ ਸੀ ਨਾ ਵੀ ਬਰਡਸ ਨੂੰ ਇੱਕ ਜਗ੍ਹਾ ਤੋਂ ਬਹੁਤ ਦੂਰ ਲੈ ਕੇ ਗਏ ਸੀ ਥਾਊਜ਼ੈਂਡਸ ਆਫ ਮਾਈਲਸ ਪਰ ਫਿਰ ਵੀ ਉਹ ਆਪਦੇ ਨੈਸਟ 'ਤੇ ਵਾਪਸ ਆ ਗਿਆ ਉਹ ਇੱਕ ਐਕਸਪੈਰੀਮੈਂਟ ਸੀਗਾ। ਐਂਡ ਹਾਊ ਬਰਡਸ ਮਾਈਗਰੇਟ ਉਹੀ ਹੋ ਗਿਆ ਵੀ ਕਿਵੇਂ ਮਾਈਗਰੇਟ ਕਰਦਾ ਨੈਵੀਗੇਟ ਕਿਵੇਂ ਕਰਦਾ। ਸੋ ਸਾਰਾ ਪੈਰਾਗ੍ਰਾਫ ਇਸੇ ਚੀਜ਼ ਦੇ ਬਾਰੇ ਸੀ ਆਪਾਂ ਚੈੱਕ ਕਰ ਲੈਂਦੇ ਹਾਂ ਇਹਦਾ ਆਨਸਰ 17th ਕੁਐਸਚਨ ਸੀਗਾ ਨੋ 18th ਕੁਐਸਚਨ ਸੀ ਈ ਪੈਰਾਗ੍ਰਾਫ ਸੀਗਾ ਐਂਡ ਦੀ ਆਨਸਰ ਸੋ 18th ਦਾ ਆਨਸਰ ਹੈਗਾ ਗਾ 5 6 7 7th ਆਨਸਰ ਹੈ ਇਹਦਾ। ਸੋ ਆਪਾਂ ਵੀ 7th ਹੀ ਮਾਰਕ ਕੀਤਾ ਸੋ ਐਗਜ਼ੈਕਟਲੀ ਰਾਈਟ ਹੈ ਐਂਡ ਇਹਦੇ ਵਿੱਚ ਵੀ ਸਨ ਐਂਡ ਸਟਾਰ ਦਾ ਮੈਂਸ਼ਨ ਸੀ ਸੋ ਆਪਾਂ ਨੂੰ ਚੈੱਕ ਕਰਨਾ ਪੈਣਾ ਇਹਦੇ ਵਿੱਚ। Evidence shows birds can tell direction like a
dash by observing the sun and star। ਸੋ ਵੇਖੋ ਉਹਨਾਂ ਨੇ ਪਹਿਲੀ ਲਾਈਨ ਦੇ ਵਿੱਚ ਹੀ ਸਨ ਐਂਡ ਸਟਾਰ ਦਾ ਮੈਂਸ਼ਨ ਕੀਤਾ ਸੀਗਾ ਐਂਡ ਉਸ ਤੋਂ ਬਾਅਦ ਉਹਨਾਂ ਨੇ ਇੱਕ ਚੀਜ਼ ਦਾ ਮੈਂਸ਼ਨ ਕੀਤਾ ਸੀ ਜੋ ਇਹਦਾ ਆਨਸਰ ਹੋਵੇਗਾ। ਇਫ ਯੂ ਨੋ ਦੈਨ ਪਲੀਜ਼ ਟਾਈਪ ਇਨ ਦਾ ਕਮੈਂਟ ਸੈਕਸ਼ਨ। ਦੇਖੋ ਪਹਿਲੀ ਲਾਈਨ ਦੇ ਵਿੱਚ ਇਹਦਾ ਮੈਂਸ਼ਨ ਆ ਜੇ ਤੁਹਾਨੂੰ ਪਤਾ ਤੇ ਦੈਨ ਪਲੀਜ਼ ਰਾਈਟ ਇਨ ਦਾ ਕਮੈਂਟ ਸੈਕਸ਼ਨ। Is there anyone please? ਫਿਲਿੰਗ ਦੀ ਬਲੈਂਕਸ ਹੀ ਲੱਭਣੀ। ਉਹਨਾਂ ਨੇ ਆਖਿਆ ਵੀ ਸਨ ਐਂਡ ਸਟਾਰ ਕਿਹਦੇ ਵਾਂਗੂ ਡਾਇਰੈਕਸ਼ਨਸ ਦਿਖਾਉਂਦੇ ਆ। ਸੋ ਗਾਇਸ ਇਹਦੇ ਵਿੱਚ ਮੈਂਸ਼ਨ ਹੋਇਆ ਹੈ ਪਹਿਲੀ ਲਾਈਨ ਦੇ ਵਿੱਚ ਹੀ ਕੰਪਾਸ ਲਾਈਕ ਡਾਇਰੈਕਸ਼ਨਸ। ਸੋ ਇਹਦਾ ਆਨਸਰ ਹੈ ਕੰਪਾਸ। ਸੋ ਐਗਜ਼ੈਕਟਲੀ 24th ਦਾ ਆਨਸਰ ਹੈ ਕੰਪਾਸ। ਐਂਡ ਉਸ ਤੋਂ ਅਗਲੀ ਕੁਐਸਚਨ ਦੀ ਐਡਵਾਂਟੇਜ ਫॉर ਬਰਡਸ ਫਲਾਈਂਗ ਐਟ ਨਾਈਟ ਇਜ਼ ਦੈਟ ਦੇ ਕੈਨ ਅਵੋਇਡ ਕੰਟੈਕਟ ਵਿਦ। ਇਹਦੀ ਵੀ ਮੈਂਸ਼ਨ ਉਹਨਾਂ ਨੇ ਲਾਸਟ ਦੇ ਵਿੱਚ ਕੀਤੀ ਸੀ ਪੈਰਾਗ੍ਰਾਫ ਦੇ ਵਿੱਚ। ਆਪਾਂ ਚੈੱਕ ਕਰ ਲੈਂਦੇ ਹਾਂ। Traveling at night provides other benefits. Daytime predators are avoided. ਸੋ ਕਿਹੜੀ ਚੀਜ਼ ਨੂੰ ਅਵੋਇਡ ਕਰਦੇ ਆ ਉਹ ਡੇ ਟਾਈਮ predators। ਇਹਦਾ ਆਨਸਰ predators ਹੀ ਹੈ। ਸੋ ਐਗਜ਼ੈਕਟਲੀ ਇੱਥੇ ਵੀ ਮੈਂਸ਼ਨ ਕੀਤਾ ਹੋਇਆ। ਆਪਾਂ ਨੈਕਸਟ ਵੱਲ ਮੂਵ ਆਨ ਹੁੰਦੇ ਹਾਂ। ਈ ਪੈਰਾਗ੍ਰਾਫ ਆਪਣਾ ਡਨ ਹੋ ਚੁੱਕਿਆ। ਨੈਕਸਟ 2 ਆਪਸ਼ਨਸ ਆਰ ਐਫ ਐਂਡ ਜੀ ਲੈਫਟ ਆ। Let's read the F paragraph. Nevertheless, all journeys involve considerable risk and part of the skill in arriving safely in setting off at the right time. This means accurate weather forecasting and utilizing favorable winds. Birds are apt of both, and in laboratory tests, some of have been showing to detect the minute difference in biometric pressure between the floor and ceiling of a room. Often birds react to weather changes before there is any visible sign of them. Lopping, which feed a grassland, flee west from the Netherlands to British Isles, France and Spain at the outset of cold snap. When the ground's surface freezes, the birds could starve, yet they return to Holland ahead of a thaw, their arrival linking to pressure change, prestiging and improvement in the weather। ਸੋ ਇਹਦੇ ਵਿੱਚ ਉਹਨਾਂ ਨੇ ਉਹਨਾਂ ਦੀ ਜਰਨੀ ਨੂੰ ਐਕਸਪਲੇਨ ਕੀਤਾ ਵੀ ਰਿਸਕ ਵੀ ਇਨਵੋਲਵਡ ਹੁੰਦਾ ਗਾ ਐਂਡ ਕਈ ਵਾਰੀ ਟੈਂਪਰੇਚਰਸ ਉਵੇਂ ਦੇ ਹੋ ਜਾਂਦੇ ਨੇ ਉਹਦੇ ਨਾਲ ਉਹਨਾਂ ਦੇ ਇਫੈਕਟ ਆਉਂਦਾ ਗਾ। ਸੋ ਲੈਟਸ ਚੈੱਕ। ਸੋ ਵੇਖੋ ਇਹਦੇ ਵਿੱਚ ਨਾ ਉਹਨਾਂ ਨੇ ਨੈਵਰ ਦਾ ਲੈਸ ਜਰਨੀ ਰਿਸਕ ਵੀ ਹੁੰਦਾ ਗਾ ਐਂਡ ਪਾਰਟ ਆਫ ਸਿਵਲ ਸੇਫਟੀ ਐਂਡ ਸੈਟਿੰਗ ਆਫ ਐਟ ਟਾਈਮ ਵੀ ਕਿਹੜੇ ਟਾਈਮ ਦੇ ਉੱਤੇ ਕਰਨਾ। ਸੋ ਇਹਦੇ ਵਿੱਚ ਉਹ ਸਾਰਾ ਪ੍ਰੋਸੈਸ ਦੱਸਿਆ ਵੀ ਉਹ ਕਿਵੇਂ ਸਹੀ ਟਾਈਮ 'ਤੇ ਜਾਂਦੇ। ਕਈ ਵਾਰੀ ਉੱਥੇ ਵੀ ਅਵੋਇਡ ਕਰਨੀਆਂ ਹੁੰਦੀਆਂ ਜਿਹੜੀਆਂ ਚੀਜ਼ਾਂ ਵੈਦਰ ਕੰਡੀਸ਼ਨਸ ਉਹ ਵਰਸ ਹੋ ਜਾਂਦੀਆਂ ਨੇ। ਸੋ ਉਹਨਾਂ ਨੂੰ ਅਵੋਇਡ ਕਰਨ ਵਾਸਤੇ ਉਹਨਾਂ ਨੂੰ ਕਰੈਕਟ ਟਾਈਮ ਦੇ ਉੱਤੇ ਆਪਣੀ ਮਾਈਗ੍ਰੇਸ਼ਨ। ਸੋ ਇਹਦੇ ਵਿੱਚ ਸਾਰਾ ਉਸੇ ਚੀਜ਼ ਨੂੰ ਡਿਟੇਲ ਵਿੱਚ ਡਿਸਕਸ ਕੀਤਾ। ਸੋ ਪਹਿਲਾ ਆਪਸ਼ਨ ਜਿਹੜਾ ਹੈਗਾ ਦਾ ਬੈਸਟ ਮੂਵਮੈਂਟ ਟੂ ਮਾਈਗ੍ਰੇਟ ਹੀ ਆਪਸ਼ਨ ਹੈ ਐਂਡ ਵੀ ਕੈਨ ਚੈੱਕ ਦੈਟ ਐਜ਼ ਵੈਲ। ਸੋ ਐਗਜ਼ੈਕਟਲੀ 19th ਦਾ ਆਨਸਰ ਹੈਗਾ ਨੰਬਰ 1। So moving on to 20th, no. Laboratory tests have shown birds can detect weather without dash sign. So ਇਹ ਵੀ ਮੈਂਸ਼ਨ ਹੋਇਆ ਸੀਗਾ ਲੈਬੋਰਟਰੀ ਟੈਸਟ ਦਾ ਦੂਸਰੀ ਤੀਸਰੀ ਲਾਈਨ ਦੇ ਵਿੱਚ ਹੀ। ਸੋ ਨੈਵਰਦਲੈਸ ਸੋ ਦੇਖੋ
ਥਰਡ ਲਾਈਨ ਹੈ ਜਦੋਂ ਥੱਲੇ ਆਪਾਂ ਸ਼ੁਰੂ ਕਰਦੇ ਹਾਂ, ਬਰਡਸ ਆਰ ਅਡੈਪਟ ਐਟ ਬੋਥ ਐਂਡ ਇਨ ਲੈਬੋਰਟਰੀ ਟੈਸਟ, ਵੀ ਲੈਬੋਰਟਰੀ ਟੈਸਟ ਦੇ ਵਿੱਚ some have been shown to detect the minute difference in biometric pressure between the floor and ceiling of a room. Often birds react to weather changes before there are any visible signs of them. ਸੋ ਉਹਨੇ ਵੀ ਬਰਡਸ ਰਿਐਕਟ ਕਰਦੇ ਨੇ ਵੈਦਰ ਚੇਂਜਸ ਨੂੰ ਜਦੋਂ ਕੋਈ ਵੀ ਵਿਜ਼ੀਬਲ ਸਾਈਨ ਉਸ ਚੀਜ਼ ਦਾ ਨਹੀਂ ਹੁੰਦਾ ਗਾ, ਯਾਨੀ ਕਿ ਉਹ ਡਿਟੈਕਟ ਕਰ ਲੈਂਦੇ, ਉਹਨਾਂ ਦੇ ਅੰਦਰ ਇੱਕ ਇਹੋ ਜਿਹੀ ਪਾਵਰ ਆ ਵੀ ਉਹ ਛੇਤੀ ਡਿਟੈਕਟ ਕਰ ਲੈਂਦੇ ਆ। ਸੋ ਉਹੀ ਆਪਣਾ ਇਹ ਆਨਸਰ ਇਹਦੇ ਵਿੱਚ ਹੋਵੇਗਾ। ਸੋ ਲੈਬੋਰਟਰੀ ਟੈਸਟ ਵੀ ਉੱਥੇ ਸਿੰਪਲੀ ਮੈਂਸ਼ਨ ਕੀਤਾ ਹੋਇਆ, ਜਿਹਦੇ ਨਾਲ ਆਪਾਂ ਨੂੰ ਇਹ ਕੀਵਰਡ ਆ ਜਿਹਨੇ ਆਪਾਂ ਨੂੰ ਲੋਕੇਸ਼ਨ 'ਤੇ ਡਰਾਈਵ ਕਰਨਾ ਸੀ। ਜੇ ਆਪਣੇ ਕੋਲ ਟਾਈਮ ਥੋੜ੍ਹਾ ਰਹਿ ਗਿਆ, ਆਪਾਂ ਜਸਟ ਕੀਵਰਡਸ ਚੱਕਣੇ ਹੁੰਦੇ ਆ, ਉਹਦੇ ਨਾਲ ਆਪਾਂ ਨੂੰ ਲੋਕੇਸ਼ਨ ਮਿਲ ਜਾਣੀ ਆ ਐਂਡ ਦੈਨ ਵੀ ਕੈਨ ਸੋਲਵ। ਸੋ ਟੈਸਟ ਸ਼ੋ ਦ ਬਰਡਸ ਕੈਨ ਡਿਟੈਕਟ ਵੈਦਰ ਵਿਦਾਊਟ, ਕਿਹੜੀ ਚੀਜ਼ ਤੋਂ ਬਗੈਰ ਡਿਟੈਕਟ ਕਰ ਸਕਦੇ ਆ, ਵਿਜ਼ੀਬਲ ਸਾਈਨ। ਵੀ ਜਦੋਂ ਆਪਾਂ ਨੂੰ ਜਿਵੇਂ ਆਪਾਂ ਨੂੰ ਤਾਂ ਮੀਂਹ ਦਾ ਪਤਾ ਲੱਗਣਾ ਜਦੋਂ ਮੀਂਹ ਪੈਣਾ, ਪਰ ਉਹਨਾਂ ਨੂੰ ਕੋਈ ਇਹੋ ਜਿਹਾ ਫੀਚਰ ਉਹਨਾਂ ਦੇ ਵਿੱਚ ਇਨਵੋਲਵਡ ਹੁੰਦਾ ਗਾ ਵੀ ਜਿਹਦੇ ਨਾਲ ਉਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ। ਸੋ ਇਹਦੇ ਵਿੱਚ ਕਹਿਣ ਦਾ ਮਤਲਬ ਇਹੀ ਹੈ ਇਹਨਾਂ ਦਾ। ਸੋ ਆਪਣਾ ਜੀ ਪੈਰਾਗ੍ਰਾਫ ਰਹਿ ਗਿਆ ਐਂਡ ਵੀ ਵਿਲ ਡੂ ਅਦਰ ਕੁਐਸਚਨਸ ਆਲਸੋ। ਸੋ ਜੀ ਪੈਰਾਗ੍ਰਾਫ ਹੈਗਾ ਗਾ, ਇਨ ਵਨ ਇੰਸਟੈਂਸ ਅ ਵੈਲਸ in one instance ਜਗ੍ਹਾ ਦਾ ਕਿਸੇ ਚੀਜ਼ ਦਾ ਨਾਮ ਆ, carried to America and released was back in its brown island ਦਾ ਨਾਮ ਦੱਸਿਆ ਹੋਇਆ। ਉਸ ਤੋਂ ਬਾਅਦ ਕੋਸਟ ਦਾ ਨਾਮ ਦੱਸਿਆ। one day before a letter announcing its release. Conversely, each autumn a small number of North American birds are blown across the Atlantic by fast moving ਵੈਸਟਰਲੀ ਟ੍ਰੇਲ ਵਿੰਡਸ, ਯਾਨੀ ਕਿ ਉਹ ਕਹਿੰਦੇ ਵੀ ਹਰ ਸਾਲ ਆਟਮ ਦੇ ਦੌਰਾਨ ਕੁਝ ਨੰਬਰ ਆਫ ਨਾਰਥ ਅਮਰੀਕਨ ਬਰਡਸ ਜਿਹੜੇ ਹੁੰਦੇ ਨੇ ਉਹ ਹਵਾ ਦੇ ਨਾਲ ਦੂਸਰੀ ਜਗ੍ਹਾ ਨੂੰ ਖਿੱਚੇ ਜਾਂਦੇ ਨੇ, ਬਲੋ ਅਵੇ ਕਰ ਦਿੱਤੇ ਜਾਂਦੇ ਨੇ ਹਵਾ ਦੇ ਨਾਲ। ਨਾਟ ਓਨਲੀ ਟੂ ਡੂ ਦੇ ਅਰਾਈਵ ਸੇਫਲੀ ਇਨ ਯੂਰੋਪ ਬਟ ਬੇਸਡ ਔਨ ringing evidence some make it back to North America the following spring after probably spending the winter. European migrates in sunny African climes. ਸੋ ਇਹਦੇ ਵਿੱਚ ਉਹਨਾਂ ਨੇ ਦੱਸਿਆ ਹੋਇਆ ਵੀ ਕਈ ਵਾਰੀ ਬਹੁਤ ਜ਼ਿਆਦਾ ਉਹਨਾਂ ਨੂੰ ਬਰਡਸ ਨੂੰ ਪਰੇਸ਼ਾਨੀਆਂ ਆਉਂਦੀਆਂ, ਜਿਵੇਂ ਵਿੰਡਸ, ਵੀ ਇਹਦੇ ਵਿੱਚ ਵਿੰਡ ਦੀ ਐਗਜ਼ਾਮਪਲ ਲਈ ਹੈ ਨਾਰਥ ਅਮਰੀਕਨ ਬਰਡਸ ਨੇ ਜਿਨ੍ਹਾਂ ਨੂੰ ਵਿੰਡਸ ਨੇ ਬਲੋ ਅਵੇ ਕਰਤਾ, ਪਰ ਉਹ ਬਾਅਦ 'ਚੋਂ ਫਿਰ ਵੀ ਆਪਦੀ ਡੈਸਟੀਨੇਸ਼ਨ 'ਤੇ ਪਹੁੰਚ ਗਏ ਐਂਡ ਦੈਨ ਉੱਥੋਂ ਵਾਪਸ ਵੀ ਆਏ ਕਈ। ਸੋ ਪਹਿਲਾ ਆਪਸ਼ਨ ਹੈਗਾ ਗਾ ਦ ਬੈਸਟ ਮੂਵਮੈਂਟ ਟੂ ਮਾਈਗ੍ਰੇਟ, ਇਹ ਵੀ ਆਪਣਾ ਹੋ ਚੁੱਕਿਆ, ਸੋ ਇਹ ਇਹਦਾ ਆਨਸਰ ਨਹੀਂ ਹੋ ਸਕਦਾ। ਨੰਬਰ 2 ਅਨਐਕਸਪਲੇਨਡ, ਇਹ ਵੀ ਹੋ ਚੁੱਕਿਆ, ਇਹ ਵੀ ਨਹੀਂ ਹੋ ਸਕਦਾ। ਦ ਇਨਫਲੂਐਂਸ ਆਫ ਵੈਦਰ ਔਨ ਮਾਈਗ੍ਰੇਸ਼ਨ ਰੂਟ, ਇਹ ਨਹੀਂ ਹੋਇਆ, ਪਰ ਇਹਦਾ ਵੈਦਰ ਦਾ ਨਹੀਂ, ਉਹਨਾਂ ਨੇ ਵਿੰਡ ਦੀ ਗੱਲ ਕੀਤੀ ਆ। ਨਾਲੇ ਦ ਫਿਜ਼ੀਕਲ, ਇਹ ਐਵੇਂ ਆਪਾਂ ਨੂੰ ਹੁਣ ਇਹਨਾਂ ਨੇ ਨਾ ਫਸਾਉਣ ਦੇ ਵੀ ਆਪਾਂ ਨੂੰ ਇੱਕ ਆਪਸ਼ਨ ਇਹੋ ਜਿਹੀ ਦਿੱਤੀ ਹੋਈ ਜਿਹੜੀ ਮਾੜੀ ਮੋਟ ਉਹਨਾਂ ਨਾਲ ਰਲਦੀ ਪਈ ਹੈ, ਜਿਹੜੀ ਆਪਣੀ ਐਗਜ਼ੈਕਟ ਆਪਸ਼ਨ ਆ, ਕਿਉਂਕਿ ਉੱਥੇ ਵਿੰਡ ਦੀ ਗੱਲ ਹੋਈ ਆ ਇਕੱਲੀ, ਹੋਰ ਕਿਸੇ ਵੈਦਰ ਕੰਡੀਸ਼ਨ ਦੀ ਗੱਲ ਨਹੀਂ ਨਾ ਹੋਈ। ਇਸ ਕਰਕੇ ਆਪਾਂ ਇਹਨਾਂ ਚੀਜ਼ਾਂ ਨੂੰ ਅਵੋਇਡ ਕਰਨਾ ਅਤੇ ਮੂਵ ਔਨ ਹੋਣਾ। ਜੇ ਆਪਾਂ ਨੂੰ ਹੋਰ ਕਿਤੋਂ ਇਹਦਾ ਆਨਸਰ ਨਹੀਂ ਲੱਭਿਆ ਫਿਰ ਇਹ ਆਪਣਾ ਇਹ ਆਨਸਰ ਆ, ਅਦਰਵਾਈਜ਼ ਇਹ ਆਨਸਰ ਨਹੀਂ ਹੈਗਾ, ਕਿਉਂਕਿ ਉਹਨਾਂ ਨੇ ਵੇਖੋ ਇਨਫਲੂਐਂਸ ਆਫ ਵੈਦਰ ਔਨ ਮਾਈਗ੍ਰੇਸ਼ਨ ਰੂਟ ਦੇ ਉੱਤੇ ਤਾਂ ਕੋਈ ਇਨਫਲੂਐਂਸ ਇਹਦੇ ਵਿੱਚ ਦੱਸਿਆ ਹੀ ਨਹੀਂ। ਉਹਨਾਂ ਨੇ ਵੈਦਰ ਦਾ ਦੱਸਿਆ ਵੀ ਉਹ ਕਿਵੇਂ ਉਹਨਾਂ ਨੇ ਇਫੈਕਟ ਕੀਤਾ, ਪਰ ਫਿਰ ਵੀ ਉਹ ਉੱਥੇ ਪਹੁੰਚ ਗਏ। ਦ ਫਿਜ਼ੀਕਲ ਕਰੈਕਟਰਿਸਟਿਕਸ, ਇਹ ਵੀ ਹੋ ਚੁੱਕਿਆ ਸੀਗਾ। ਦ ਮੇਨ ਰੀਜ਼ਨ ਵਾਈ ਬਰਡਸ ਮਾਈਗ੍ਰੇਟ, ਇਹ ਵੀ ਹੋ ਚੁੱਕਿਆ। ਦ ਬੈਸਟ ਵਿੰਟਰਿੰਗ ਗਰਾਊਂਡਸ ਫॉर ਬਰਡਸ, ਇਹਦੀ ਵੀ ਨਹੀਂ ਗੱਲ ਹੋਈ। ਰਿਸਰਚ ਫਾਈਂਡਿੰਗਸ ਔਨ ਹਾਊ ਬਰਡਸ ਮਾਈਗ੍ਰੇਟ, ਇਹ ਹੋ ਚੁੱਕਿਆ ਗਾ। ਸਕਸੈਸਫੁਲ ਮਾਈਗ੍ਰੇਸ਼ਨ ਡਿਸਪਾਇਟ ਟਰੈਵਲ ਆਫ ਵਿੰਡ, ਸੋ ਵੇਖੋ ਇੱਥੇ ਐਗਜ਼ੈਕਟਲੀ ਇੱਕ ਵਰਡ ਵੀ ਜੇ ਆਪਾਂ ਵੇਖੀਏ ਨਾ ਸਾਰਾ ਕੁਝ ਹੀ ਉਹਦੇ ਉੱਤੇ ਮੈਂਸ਼ਨ ਹੋ ਰਿਹਾ। ਜਿਵੇਂ ਉਹਨਾਂ ਨੇ ਵਿੰਡ ਦੀ ਗੱਲ ਕੀਤੀ ਸੀ ਵੀ ਨਾਰਥ ਅਮਰੀਕਨ ਬਰਡਸ ਨੇ ਜਿਹੜੇ ਜਾ ਰਹੇ ਸੀ ਯੂਰੋਪ ਵੱਲ ਨੂੰ ਐਂਡ ਉੱਥੇ ਇੱਕ ਵਿੰਡਸ ਆਈਆਂ ਜਿਹੜੀਆਂ ਬਲੋ ਅਵੇ ਕਰ ਲਿਆ ਉਹਨਾਂ ਨੂੰ, ਪਰ ਫਿਰ ਵੀ ਉੱਥੇ ਪਹੁੰਚ ਗਏ ਜਿੱਥੇ ਉਹਨਾਂ ਦੀ ਡੈਸਟੀਨੇਸ਼ਨ ਸੀ। ਸੋ ਐਗਜ਼ੈਕਟਲੀ ਆਪਾਂ ਵੀ ਤੁਸੀਂ ਜਸਟ ਉਹ ਜਿਹੜਾ ਸੈਂਟਰਲ ਆਈਡੀਆ ਹੁੰਦਾ ਨਾ ਪੈਰਾਗ੍ਰਾਫ ਦਾ ਉਹਨੂੰ ਚੇਤਾ ਰੱਖਣਾ ਐਂਡ ਉਹਦੇ ਨਾਲ ਹੀ ਤੁਸੀਂ ਮਾਰਕ ਕਰਨਾ ਆਪਸ਼ਨ ਨੂੰ ਤੇ ਫਾਈਂਡ ਆਊਟ ਕਰਨਾ। ਸੋ ਇਹ ਦਾ ਐਗਜ਼ੈਕਟ ਆਨਸਰ ਆ। ਸੋ ਐਗਜ਼ੈਕਟਲੀ 20 ਨੰਬਰ ਯਾਨੀ ਕਿ ਜੀ ਪੈਰਾਗ੍ਰਾਫ ਦਾ ਆਨਸਰ ਹੈਗਾ 8th। ਸੋ ਉਸ ਤੋਂ ਬਾਅਦ ਦੋ ਆਪਸ਼ਨਾਂ ਆਪਣੀਆਂ ਬਚਦੀਆਂ ਗਈਆਂ। ਰਾਈਟ 2 ਆਫ ਦ ਫੋਲੋਇੰਗ ਸਟੇਟਮੈਂਟ ਆਰ ਟਰੂ ਆਫ ਬਰਡ ਮਾਈਗ੍ਰੇਸ਼ਨ।
Birds often fly further than they need to. ਸੋ ਵੇਖੋ ਫਰਦਰ ਤਾਂ ਆਪਣਾ ਤੀਸਰੇ ਖਣੀ ਦੂਸਰੇ ਪੈਰਾਗ੍ਰਾਫ ਦੇ ਵਿੱਚ ਗੱਲ ਹੋਈ ਸੀਗੀ ਵੀ ਜਿਹਦੇ ਵਿੱਚ ਬਰਡਸ ਨੂੰ ਇੱਕ ਆਪਸ਼ਨ ਇੱਕ ਲੋਕੇਸ਼ਨ ਉਹਨਾਂ ਦੇ ਨੇੜੇ ਸੀ ਪਰ ਉਹਨਾਂ ਨੇ ਉਸ ਨੂੰ ਛੱਡਿਆ ਪਰ ਉਸ ਤੋਂ ਦੂਰ ਵਾਲੀ ਲੋਕੇਸ਼ਨ ਵਿੱਚ ਗਏ। ਇਹ ਆਪਣਾ ਆਨਸਰ ਵੀ ਸੀਗਾ। ਸੋ ਇਹਨਾਂ ਇਹ ਆਪਸ਼ਨ ਤਾਂ ਹੋ ਗਈ, ਇਹਨੂੰ ਰੱਖੋ ਇੱਕ ਪਾਸੇ। ਹੁਣ ਦੂਸਰੀ ਆਪਸ਼ਨ ਆਪਾਂ ਲੱਭਣੀ ਆ, ਬਰਡਸ ਟਰੈਵਲਿੰਗ ਇਨ ਫੈਮਿਲੀ ਗਰੁੱਪਸ ਆਰ ਸੇਫ। ਸੋ ਇਹਦਾ ਤਾਂ ਉਹਨਾਂ ਨੇ ਕਿਤੇ ਵੀ ਸਾਰਾ ਆਪਾਂ ਪੈਰਾਗ੍ਰਾਫ ਪੜ੍ਹ ਲਿਆ, ਕਿਤੇ ਵੀ ਉਹਨਾਂ ਨੇ ਫੈਮਿਲੀ ਗਰੁੱਪਸ ਦਾ ਮੈਂਸ਼ਨ ਕੀਤਾ ਹੀ ਨਹੀਂਗਾ। ਸਾਰੇ ਉਹਨਾਂ ਨੇ ਬਰਡਸ ਜਾਂ ਤਾਂ ਇਕੱਲੇ ਜਾਂ ਬੱਚਿਆਂ ਬਾਰੇ ਮੈਂਸ਼ਨ ਕੀਤਾ, ਪਰ ਪੂਰੀ ਫੈਮਿਲੀ ਗਰੁੱਪਸ ਬਾਰੇ ਟਰੈਵਲ ਕਰਨ ਬਾਰੇ ਤਾਂ ਉਹਨਾਂ ਨੇ ਕਿਤੇ ਵੀ ਮੈਂਸ਼ਨ ਨਹੀਂ ਕੀਤਾ। ਸੋ ਬੀ ਆਪਣਾ ਆਨਸਰ ਨਹੀਂ ਹੋ ਸਕਦਾ। ਸੀ ਹੈਗਾ ਬਰਡ ਫਲਾਈਂਗ ਐਟ ਨਾਈਟ ਨੀਡ ਲੈਸ ਵਾਟਰ। ਉਹਨਾਂ ਨੇ ਇਹਦਾ ਮੈਂਸ਼ਨ ਕੀਤਾ ਸੀ ਜਦੋਂ ਉੱਥੇ ਪ੍ਰੀਡੇਟਰਸ ਵਾਲੀ ਲਾਈਨ ਵਿੱਚ ਮੈਂਸ਼ਨ ਕੀਤਾ ਸੀ, ਉਸ ਦੇ ਥੱਲੇ ਉਹਨਾਂ ਨੇ ਕਿਹਾ ਸੀ ਵੀ ਡੀਹਾਈਡਰੇਸ਼ਨ ਤੋਂ ਬਚ ਸਕਦੇ ਨੇ। ਸੋ ਉਹ ਇਹਦਾ ਆਨਸਰ ਸੀ ਵੀ ਹੋਊਗਾ। ਐਂਡ ਏ ਐਂਡ ਸੀ ਇਹਦਾ ਆਨਸਰ ਹੈ। ਸੋ ਏ ਐਂਡ ਸੀ ਇਜ਼ ਦਾ ਆਨਸਰ ਆਫ 21 ਐਂਡ 22। ਆਪਾਂ ਇਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਆਨਸਰ ਕਰ ਸਕਦੇ ਹਾਂ। ਏ ਯਾਨੀ ਏ ਜਾਂ ਸੀ ਪਹਿਲਾਂ ਲਿਖਤਾ, ਏ ਲਿਖਤਾ, ਦੈਟਸ ਨਾਟ ਅ ਬਿਗ ਡੀਲ। So we have covered this. If any one of you is interested to give speaking, then you can join us. Hello, hello, welcome to this class. If you are interested, I can take you speaking. Guys, if anyone is interested, you can join our Telegram group and take a speaking session. Hey, are you interested in giving your speaking? Am I audible? If anyone of you are able to listen me, please tell me.
I'm audible to you? Please let me know. Bro, are you able to listen me?